ਸਤਿ ਸ਼੍ਰੀ ਅਕਾਲ ਜੀ। ਆਦਾਬ ਨਮਸਕਾਰ ਦੋਸਤੋ। ਤੁਹਾਨੂੰ ਵੈਸੇ ਤਾਂ ਪਤਾ ਲੱਗ ਹੀ ਗਿਆ ਹੋਵੇਗਾ ਦੋਸਤੋ, ਟਾਈਪਿੰਗ ਰਿਵਿਊ ਜੇਕਰ ਗੱਲ ਕੀਤੀ ਜਾਵੇ ਅੱਜ 29 ਤਰੀਕ ਦੀ, ਤਾਂ ਦੋਸਤੋ ਜੋ ਪੰਜਾਬੀ ਦਾ ਪੈਰਾ ਆਇਆ ਹੈ ਉਹ ਈਜੀ ਟੂ ਮੋਡਰੇਟ ਆਇਆ ਹੈ। ਮਤਲਬ ਕੀ ਹੈ, ਪੈਰਾ ਦੇਖਿਆ ਜਾਵੇ ਤਾਂ ਸਿੰਬਲ ਬਹੁਤ ਘੱਟ ਯੂਜ਼ ਹੋਏ ਹਨ। ਅਤੇ ਜੇਕਰ ਆਪਾਂ ਗੱਲ ਕਰੀਏ ਵੀ ਐਬਸੈਂਟ ਦੀ, ਤਾਂ ਉਹ ਦੋਸਤੋ ਅੱਜ ਰਿਜ਼ਲਟ ਆਈ ਜਾਵੇਗਾ, ਸਾਰਿਆਂ ਨੂੰ ਪਤਾ ਲੱਗ ਜਾਵੇਗਾ। ਤਾਂ ਐਵੇਂ ਕਿਸੇ ਦੀਆਂ ਗੱਲਾਂ ਵਿੱਚ ਨਾ ਹੋ ਕਿ ਕਿੰਨੇ ਐਬਸੈਂਟ ਸਨ, ਕਿੰਨੇ ਪਰਸੈਂਟ ਐਬਸੈਂਟ ਸਨ, ਕਿੰਨੇ ਜਾਣਿਆਂ ਨੇ ਕੁਆਲੀਫਾਈ ਕੀਤਾ, ਤਾਂ ਇਸ ਤਰ੍ਹਾਂ ਦੀ ਗੱਲ ਕਿਸੇ ਨੂੰ ਵੀ ਨਹੀਂ ਪਤਾ। ਕਿਉਂਕਿ ਦੋਸਤੋ ਕੋਈ ਵੀ ਕੈਂਡੀਡੇਟ ਇਹ ਨਹੀਂ ਦੱਸ ਰਿਹਾ ਕਿ ਉਹ ਡਿਸਕੁਆਲੀਫਾਈ ਹੋਇਆ ਜਾਂ ਕੁਆਲੀਫਾਈ ਹੋਇਆ, ਤਾਂ ਸਾਰੇ ਕੁਆਲੀਫਾਈ ਕਹਿ ਰਹੇ ਹਨ। ਤਾਂ ਦੋਸਤੋ ਇਹਨਾਂ ਤੁਹਾਨੂੰ ਮੈਂ ਦੱਸ ਦਿੰਦਾ ਹਾਂ ਕਿ ਪੈਰਾ ਕੀ ਆ, ਸੌਖਾ ਆ ਰਿਹਾ ਹੈ। ਜਿਨ੍ਹਾਂ ਦੀ ਸਪੀਡ ਕੀ ਆ 27 28 ਹੈ, ਤਾਂ ਉਹ ਆਪਦੀ ਸਪੀਡ ਖਿੱਚ ਲਓ, 30 ਦੀ ਸਪੀਡ ਆਰਾਮ ਨਾਲ ਨਿਕਲ ਆਵੇਗੀ। ਦੂਜੀ ਗੱਲ ਮੈਂ ਦੋਸਤੋ ਪਹਿਲਾਂ ਵੀ ਕਹੀ ਸੀ ਕਿ ਕੀਬੋਰਡ ਆਪਦਾ ਲੈ ਕੇ ਜਾਇਓ। ਉੱਥੇ ਕੀਬੋਰਡ ਹੈ ਜੋ ਇੰਨਾ ਵਧੀਆ ਕੰਡੀਸ਼ਨ ਦਾ ਨਹੀਂ ਮਿਲੇਗਾ ਤੁਹਾਨੂੰ, ਤੁਹਾਡੀ ਸਪੀਡ ਉੱਥੇ ਕੀ ਹੈ ਡਿਕਰੀਜ਼ ਹੋਵੇਗੀ ਦੋਸਤੋ। ਤਾਂ ਐਵੇਂ ਆਪਾਂ ਬਾਹਲੀ ਲੰਮੀ ਗੱਲ ਨਹੀਂ ਕਰਦੇ ਦੋਸਤੋ, ਤੁਹਾਨੂੰ ਮੈਂ ਇਹਨਾਂ ਦੱਸ ਦਿੰਦਾ ਹਾਂ ਕਿ ਆਪਾਂ ਜੇਕਰ ਗੱਲ ਕਰੀਏ ਸੈਕਿੰਡ ਲਿਸਟ ਦੀ, ਤਾਂ ਸੈਕਿੰਡ ਲਿਸਟ ਦੇ ਚਾਂਸ ਹਜੇ ਵੀ ਓਨੇ ਹੀ ਹਨ ਜਿੰਨੇ ਪਹਿਲਾਂ ਸਨ। ਬਸ ਕੀ ਆ, ਅੱਜ ਦਾ ਰਿਜ਼ਲਟ ਦੇਖ ਲਿਓ ਅਤੇ ਇਹ ਨਾ ਦੇਖਿਓ 29 ਤਰੀਕ ਵਾਲੀ ਦੇਖ ਕੇ ਵੀ ਅੱਜ ਟਾਈਪਿੰਗ ਸੌਖੀ ਆਈ ਹੈ ਤਾਂ ਅੱਗੇ ਵੀ ਸੌਖੀ ਆਵੇਗੀ। ਤਾਂ ਦੋਸਤੋ ਜੋ ਹੈ ਉਤਾਰ ਚੜਾਅ ਹੁੰਦਾ ਰਹਿੰਦਾ ਹੈ। ਜੇਕਰ ਇੱਕ ਦਿਨ ਸੌਖਾ ਆ ਗਿਆ ਤਾਂ ਅਗਲੇ ਦਿਨ ਦੇਖੋ ਦੋਸਤੋ, ਤਾਂ 4 ਤਰੀਕ ਤੱਕ ਤੁਸੀਂ ਕੀ ਹੈ ਸਾਰੇ ਰਿਵਿਊ ਦੇਖਣਾ। ਉਸ ਤੋਂ ਮਗਰੋਂ ਤੁਸੀਂ ਕੀ ਹੈ ਰਿਜ਼ਲਟ ਦੇਖ ਕੇ ਹੀ ਕੀ ਹੈ ਐਨਾਲਿਸਿਸ ਕਰ ਸਕਦੇ ਹੋ ਕਿ ਸੈਕਿੰਡ ਲਿਸਟ ਪਵੇਗੀ ਕਿ ਨਹੀਂ ਪਵੇਗੀ। ਆਪਾਂ ਹਜੇ ਉਸ ਬਾਰੇ ਕੁਝ ਵੀ ਨਹੀਂ ਕਹਿ ਸਕਦੇ। ਤਾਂ ਐਵੇਂ ਡੀਗ੍ਰੇਡ ਨਾ ਹੋਣਾ ਕਿ ਸੈਕਿੰਡ ਲਿਸਟ ਨਹੀਂ ਪਵੇਗੀ। ਸੋ ਸਤਿ ਸ਼੍ਰੀ ਅਕਾਲ ਜੀ।